ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ ਜੋਸ਼ੀ ਚੈਨਲ ਆਉਣ 'ਤੇ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਮੈਂ ਜਿਹੜੀ ਤੁਹਾਨੂੰ ਸਿਹਤ ਸੰਬੰਧੀ ਨੁਕਤੇ ਪਾਉਂਦੀ ਹਾਂ, ਪਹਿਲਾਂ ਤਾਂ ਮੈਂ ਉਹ ਬਲਵਿੰਦਰ ਕੌਰ ਬਰਾੜ ਮੇਰੀ ਬੇਟੀ ਜੀ ਨੇ ਪੁੱਛਿਆ ਛਿੱਕਾਂ ਆਉਂਦੀਆਂ, ਮੈਂ ਉਹਨੂੰ ਦੱਸਿਆ ਸੀ ਨਾ, ਹਾਂ ਸੁਣਦੀ ਹੋਊਗੀ ਉਹ, ਅਤੇ ਵੀ ਪੁੱਤ ਦਾ ਤਾਂ ਨਸਵਾਰ ਲੈ ਲਿਆ, ਉਹਦੇ ਸਮੈਲ ਜੀ ਆਉਂਦੀਆਂ ਛਿੱਕਾਂ ਹਟ ਜਾਣਗੀਆਂ, ਜਾਂ ਫਿਰ ਫਟਕੜੀ ਖਿੱਲ ਕਰਕੇ ਉਹਨੂੰ ਸੁੰਘ ਲੈ, ਅਤੇ ਜਿਹੜੀ ਚੀਜ਼ ਮੈਂ ਕਰੀ ਸੀ ਮੈਂ ਉਹ ਮੇਰੇ ਯਾਦ ਨਹੀਂ ਉਹਨੂੰ, ਜਾਂ ਯਾਦ ਆ ਗਈ ਤਾਂ ਦੱਸੋ। ਲੈ ਉਹ ਤਾਂ ਜਮੀ ਸੌਖੀ ਸ਼ਾਰਦਾ ਮਾਤਾ ਨੇ ਮੈਨੂੰ ਯਾਦ ਕਰਾਤੀ, ਅਤੇ ਉਹ ਤੁਸੀਂ ਨਾ ਮਤਲਬ ਕਾਲੀਆਂ ਮਿਰਚਾਂ 7 ਮਿਰਚਾਂ ਲੈ ਲਓ ਜਿਹਨੂੰ ਬਹੁਤੀਆਂ ਛਿੱਕਾਂ ਆਉਂਦੀਆਂ ਨੇ, ਸਵੇਰੇ ਨਿਰਣੇ ਕਾਜੇ 7 ਮਿਰਚਾਂ ਕਾਲੀਆਂ ਫੋਕੇ ਪਾਣੀ ਨਾਲ ਹੀ, ਬਸ ਐਂ ਨਿਕਲੋ, ਚਿੱਬਣੀਆਂ ਨਹੀਂ ਹੈਗੀਆਂ। ਉਹ 6-7 ਦਿਨ ਲੈਂਦੇ ਰਹੋ, ਛਿੱਕਾਂ ਤਾਂ ਪਹਿਲਾਂ ਹੀ ਹਟ ਜਾਣੀਆਂ, 7 ਦਿਨ ਉਹਦਾ ਕੋਰਸ ਪੂਰਾ ਕਰ ਦਿਓ, ਸਮਝ ਗਏ, ਅਤੇ ਛਿੱਕਾਂ ਨਹੀਂ ਫਿਰ ਆਉਣਗੀਆਂ, ਛਿੱਕਾਂ ਤਾਂ ਹਟ ਤਾਂ ਪਹਿਲਾਂ ਹੀ ਜਾਣਗੀਆਂ ਤੁਸੀਂ ਉਹ ਲੈਣ ਲੱਗ ਗਏ ਨਾ, ਅਤੇ ਉਹ 7 ਦਿਨ ਲਈ ਚੱਲੋ, ਕੋਈ ਉਹਨਾਂ ਨੇ ਤੁਹਾਨੂੰ ਗਰਮੀ ਨਹੀਂ ਕਰਨੀ, ਕੋਈ ਦਖਲਾ ਨਹੀਂ। ਮੈਂ ਉਹ ਲਈਆਂ ਸੀ, ਮੇਰਾ ਤਾਂ ਮਗਜ਼ ਫਟ ਜਾਂਦਾ ਸੀ। ਮੈਂ ਪਟਿਆਲੇ ਗਈ, ਉੱਥੋਂ ਦਵਾਈਆਂ ਲੈ ਕੇ ਆਈ, 2 ਡਾਕਟਰਾਂ ਨੇ ਇੰਨੇ ਮੋਟੇ ਮੋਟੇ ਕੈਪਸੂਲ, ਮੈਂ ਕਦੇ ਐਲੋਪੈਥੀ ਦਵਾਈ ਲੈਂਦੀ ਨਹੀਂ, ਫਿਰ ਮੈਨੂੰ ਮਜਬੂਰ ਕਿ ਮਰਦਾ ਕੀ ਨਹੀਂ ਕਰਦਾ, ਉਹ ਮੈਨੂੰ ਲੈਣੀਆਂ ਪਈਆਂ, ਪਰ ਉਹਨਾਂ ਨਾਲ ਮੈਨੂੰ ਨਾ ਠੀਕ ਹੋਈ। ਅਤੇ ਫਿਰ ਇਹਨਾਂ ਨੇ ਮਿਰਚਾਂ ਨੇ ਮੈਨੂੰ ਬਿਲਕੁਲ ਤੰਦਰੁਸਤ ਕਰਤਾ, ਕਦੇ ਛਿੱਕੀ ਨਾ ਆਈ, ਸਮਝ ਗਏ। ਹੁਣ ਛਿੱਕਾ ਆਉਣੀ ਚਾਹੀਦੀ ਹੈ, ਮਾਜ ਖੁੱਲ ਜਾਂਦਾ, ਪਰ ਜਿਹੜੀ ਲਗਾਤਾਰ ਆਉਂਦੀਆਂ ਉਹ ਤਾਂ ਦਿਮਾਗ ਹਿਲਾ ਦਿੰਦੀਆਂ ਨੇ, ਬਹੁਤ ਔਖਾ ਮੈਨੂੰ ਸਵੇਰੇ ਹੀ ਲੱਗਦੀਆਂ ਛਿੱਕਾਂ। ਅਤੇ ਲੈ ਹੁਣ ਸੁਣ ਲਿਆ ਹੁਣ ਸਾਰਿਆਂ ਨੇ ਬੇਟੀ ਨੇ, ਹੈ ਨਾ। ਅਤੇ ਕੱਲ੍ਹ ਮੈਨੂੰ ਇੱਕ ਹੋਰ ਫੋਨ ਆਇਆ, ਕਹਿੰਦੇ ਜੀ ਸਾਡੇ ਚੀਗਾਂ ਪੈਂਦੀਆਂ ਨੇ, ਅਸੀਂ ਨਮੋਲੀਆਂ ਲਾ ਦਈਏ। ਮੈਂ ਕਿਹਾ ਨਮੋਲੀਆਂ ਤਾਂ ਮੈਂ ਖੁਰਕ ਤੋਂ ਦੱਸਿਆ, ਸ਼ੰਕ ਨਮੋਲੀਆਂ, ਹੈ ਨਾ। ਅਤੇ ਫਿਰ ਮੈਂ ਦੱਸਿਆ ਵੀ ਚੀਗਾਂ ਵਾਸਤੇ ਤਾਂ ਪਾਣੀ ਵੀ ਸਿੰਮਣ ਲੱਗ ਜਾਂਦਾ, ਕੰਨਾਂ 'ਚ ਵੀ ਹੋ ਜਾਂਦੇ ਆ, ਹੱਥਾਂ 'ਤੇ ਵੀ ਹੋ ਜਾਂਦਾ, ਅਤੇ ਫਿਰ ਉਹ ਪਾਣੀ ਜਾਂ ਸਿੰਮਦਾ ਅਤੇ ਔਖਾ ਹੁੰਦਾ ਬੰਦਾ, ਹੈ ਨਾ, ਅਤੇ ਦਵਾਈ ਨਾਲ ਨਹੀਂ ਠੀਕ ਆਉਂਦਾ। ਉਹ ਮੇਰੇ ਆਪਣੇ ਭਰਾ ਨੂੰ ਹੋ ਗਿਆ ਸੀ, ਅਤੇ ਉਹਨਾਂ ਦੇ ਕੰਨਾਂ 'ਚ ਇੱਥੇ ਚੀਗਾਂ ਪੈ ਗਈਆਂ ਸੀ, ਬੁੱਢੀ ਤੇਰੀ ਭੈਣ ਦੇ ਹੀ ਪੈ ਗਈਆਂ ਸੀ, ਹੈ ਨਾ। ਉਹਨਾਂ ਚੀਗਾਂ, ਇਹੀ ਬਿਮਾਰੀ ਕਿਸੇ ਕਿਸੇ ਨੂੰ ਇਹ ਬਹੁਤ ਸੁਣੀ ਆ ਮੈਂ। ਅਤੇ ਪਰ ਅਸੀਂ ਫਿਰ ਪਤਾ ਕੀ ਕਰਿਆ, ਕਾਲੀ ਮੂਸਲੀ ਲਿਆਓ, ਪੰਸਾਰੀ ਦੇ ਮਿਲ ਜੂ ਡੱਕੇ ਜੇ ਹੁੰਦੇ ਨੇ, ਕਾਲੀ ਮੂਸਲੀ ਲਿਆ ਕੇ ਉਹਨੂੰ ਕੁੱਟ ਕੇ ਉਹਦਾ ਚੂਰਨ ਬਣਾ ਲਓ, ਰਗੜ ਕੇ ਜਿਵੇਂ ਵੀ ਮਰਜ਼ੀ ਕੁੰਡੇ ਸੋਟੇ ਕਰ ਲਓ, ਚਾਹੇ ਮਿਕਸੀ 'ਚ ਪਾ ਕੇ ਕਰ ਲਓ, ਉਹਦਾ ਚੂਰਨ ਬਣਾ ਲਓ, ਪਾਊਡਰ ਬਣਾ ਲਓ, ਪਾਊਡਰ ਮਤਲਬ ਚੂਰਨ ਕੀ ਕਹਿੰਦੇ, ਪਾਊਡਰ ਕਹਿ ਲਓ, ਹੈ ਨਾ। ਉਹ ਫਿਰ 2 ਚੁਟਕੀਆਂ ਤੁਸੀਂ ਸਰ੍ਹੋਂ ਦੇ ਤੇਲ 'ਚ ਪਾ ਕੇ, ਜੇ ਹੱਥਾਂ 'ਤੇ ਆ ਤਾਂ ਹੱਥਾਂ 'ਤੇ ਲਾ ਦਿਓ, ਕੰਨਾਂ ਕੋਲ ਜਿੱਥੇ ਵੀ ਉਹ ਚੀਗਾਂ ਪੈਂਦੀਆਂ ਤੁਹਾਡੇ, ਅਸੀਂ ਜਾਂ ਤਾਂ ਹੱਥਾਂ 'ਚ ਹੁੰਦੀਆਂ, ਮੇਰੀ ਨੂੰਹ ਦੇ ਹੱਥਾਂ 'ਚ ਸੀ। ਫਿਰ ਅਸੀਂ ਉਹਨੂੰ ਨਹਾਉਣ ਨਾ ਦਿਓ, ਪਾਣੀ ਨਾ ਲੱਗਣ ਦਿਓ, 1-2 ਦਿਨ ਹੀ ਬਸ ਉਹਦੀ ਅੱਠ ਜੂਗਾ, ਹੈ ਨਾ। ਅਤੇ ਬਸ ਉਹ ਲਾਓ, 2 ਘੰਟੇ ਬਾਅਦ ਫੇਰ ਲਾ ਦਿਓ, ਅਤੇ ਸ਼ਾਮ ਨੂੰ ਲਾ ਦਿਓ, ਉਹ ਤਾਂ ਬਸ ਅੱਜ ਜਾਂ ਕੱਲ੍ਹ 'ਚ ਬਿਲਕੁਲ ਤੰਦਰੁਸਤ ਹੋ ਜੂ, ਸਮਝ ਗਏ ਨਾ। ਪਰ 2-3 ਦਿਨ ਨਾ ਨਹਾਓ, ਕੁਛ ਨਹੀਂ ਹੁੰਦਾ ਹੈਗਾ, ਪਾਣੀ ਨਾ ਉਹਨੂੰ ਲੱਗੇ, ਨਹੀਂ ਤਾਂ ਫਿਰ ਉਹ ਫੇਰ ਸਿੰਮਣ ਲੱਗ ਜੂ। ਇਹ ਜਿਨ੍ਹਾਂ ਦੇ ਮੈਂ ਭੁੱਲ ਗਈ ਕਿੱਥੋਂ ਆਇਆ ਸੀ ਫੋਨ, ਅਤੇ ਉਹਨਾਂ ਨੇ ਹੁਣ ਸੁਣ ਲਿਆ ਹੋਣਾ, ਅਤੇ ਉਹ ਤੁਸੀਂ ਇਹ ਲਾਓ ਕਾਲੀ ਮੂਸਲੀ। ਹਾਂ, ਜੇ ਕਿਸੇ ਨੂੰ ਹੋਰ ਵੀ ਹੈ ਸੁਣ ਲਓ, ਬਿਲਕੁਲ ਤੁਸੀਂ ਤੰਦਰੁਸਤ ਹੋ ਜਾਓਗੇ। ਇਹ ਨੁਕਤੇ ਮੈਂ ਜਿਹੜੇ ਪਾਉਂਦੀ ਹਾਂ, ਸਾਡੇ ਪਰਚੇ ਆਏ ਹੋਏ ਨੇ, ਸਮਝ ਗਏ। ਲਓ ਪਹਿਲਾਂ ਤੁਸੀਂ ਹੁਣ, ਅਸੀਂ ਪਹਿਲਾਂ ਤੁਹਾਨੂੰ ਲਾਵਾਂ ਦੇ ਗੀਤ ਸੁਣਾਏ ਸੀ ਨਾ, ਅਤੇ ਲਾਵਾਂ 'ਚ ਤਾਂ ਹੋਰ ਵੀ ਬਹੁਤ ਗੀਤ ਨੇ, ਫਿਰ ਹੁਣ ਥੋੜ੍ਹਾ ਟੇਸਟ ਬਦਲ ਦਿੰਦੇ ਹਾਂ। ਅੱਜ ਤੁਹਾਨੂੰ ਮੈਂ ਬਹੁਤ ਹੀ ਪਿਆਰੀ ਜਿਹੀ ਘੋੜੀ ਸੁਣਾਉਣ ਲੱਗਿਆ, ਹਾਂ ਧਿਆਨ ਨਾਲ ਸੁਣਿਓ ਇਹਨੂੰ, ਘੋੜੀ ਨੂੰ, ਅਤੇ ਗਾਇਆ ਵੀ ਜ਼ਰੂਰ ਕਰੋ। ਬਹੁਤ ਭੈਣਾਂ ਕਹਿੰਦੀਆਂ ਜੀ ਅਸੀਂ ਗਾਉਂਦੇ ਹਾਂ, ਤੁਸੀਂ ਲਿਖ ਕੇ ਰੱਖ ਲਿਆ ਕਰੋ। ਕਹਿੰਦੇ ਸੀ ਅੜਬ ਪਰਾਉਣੇ ਵਾਲੀ, ਮੈਂ ਪੇਕੀ ਨਹੀਂ ਗਈ, ਤੇਰੇ ਅੜਬ ਸੁਭਾਅ ਦੀ ਮਾਰੀ ਉਹ ਗੀਤ ਦੱਸੋ ਜੀ। ਮੈਂ ਕਿਹਾ 3 ਵੀਕ ਹੋ ਗਏ ਉਹਨੂੰ ਪਾਏ ਨੂੰ, ਹਾਂ ਸਾਨੂੰ ਜੀ ਸਾਥ ਇੰਨੇ ਹਥਿਆਉਂਦਾ ਨਹੀਂ। ਮੈਂ ਕਿਹਾ ਮਾਪਿਆਂ ਦੀ ਮੈਂ ਲਾਡਲੀ ਧੀ, ਉਹਦਾ ਹੈਡਿੰਗ ਪਾਇਆ ਹੋਇਆ, ਅਤੇ ਜੇ ਤੁਹਾਨੂੰ ਉਹਨਾਂ ਲੱਭਦਾ ਹੋਵੇ ਤਾਂ ਫਿਰ ਵਿੱਚੋਂ ਲੱਭ ਲਿਓ, ਕੋਈ ਨਾ ਮਾੜੀ ਜੀ ਮਿਹਨਤ ਕਰ ਲਿਆ ਕਰੋ, ਤੁਹਾਨੂੰ ਚੰਗਾ ਲੱਗਦਾ ਗੀਤ ਅਤੇ ਲਿਖ ਲਿਆ ਕਰੋ, ਹੈ ਨਾ। ਅਤੇ ਗਾਓ ਜ਼ਰੂਰ, ਮੇਰੇ ਸਾਰੇ ਗਾਏ ਹੋਏ ਗੀਤ ਤੁਸੀਂ ਗਾਇਆ ਕਰੋ, ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈਗੀ, ਹੈ ਨਾ। ਅਤੇ ਲਓ ਹੁਣ ਤੁਹਾਨੂੰ ਬਹੁਤ ਪਿਆਰੀ ਜੀ ਘੋੜੀ ਸੁਣਾਉਂਦੇ ਹਾਂ, ਅਤੇ ਜੇ ਤੁਹਾਨੂੰ ਘੋੜੀ ਵਧੀਆ ਲੱਗੇ, ਵਧੀਆ ਹੀ ਲੱਗੂਗੀ, ਇਹਨੂੰ ਵੀ ਜ਼ਰੂਰ ਤੁਸੀਂ ਗਾਇਆ ਕਰੋ, ਅਤੇ ਕਮੈਂਟ ਜ਼ਰੂਰ ਕਰਿਓ। ਜੇ ਸਾਡੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਮਾਣੋ ਇਸ ਘੋੜੀ ਦਾ ਆਨੰਦ, ਪੂਰੀ ਘੋੜੀ ਸੁਣਿਆ ਫਿਰ ਹੀ ਤੁਹਾਨੂੰ ਸਮਝ ਆਊਗੀ ਨਾ। 2 ਟੱਪੇ ਸੁਣ ਕੇ ਨਹੀਂ, ਵੀ ਕਈਆਂ ਨੂੰ ਪਹਿਲੇ ਟੱਪੇ 1-2 ਆਉਂਦਾ ਹੁੰਦਾ, ਹੈ ਨਾ, ਅਤੇ ਪਰ ਮੇਰਾ ਪੂਰਾ ਗੀਤ ਸੁਣਿਆ ਕਰੋ, ਉਹਦੇ 'ਚ ਫਿਰ ਸਹੀ ਗੱਲ ਸਮਝ ਆਉਂਦੀ ਹੈ। ਲਓ ਮਾਣੋ ਇਸ ਘੋੜੀ ਦਾ ਆਨੰਦ। ਬਾਬਲ ਦਾ ਬੇੜਾ ਵੀਰ ਨਾਮ ਵਿੱਚ ਬੀਜੀਆਂ ਸੀ ਕਲੀਆਂ ਵੇ, ਹੀਰ ਆਵੇ
ਵਿੱਚ ਵੀ ਜੀਆਂ ਸੀ ਕਲੀਆਂ ਵੇ ਚੁਗ ਚੁਗ ਕਲੀਆਂ ਵੇ ਰਿਆ ਵੇ ਅਸੀਂ ਟੋਕਰੀਆਂ ਭਰੀਆਂ ਵੇ ਟੋਕਰੀਆਂ ਭਰੀਆਂ ਵੇ ਲਾਲ ਵੇ ਅਸੀਂ ਚਾਂਦੀ ਵਿੱਚ ਮੜੀਆਂ ਵੇ ਸੋਹਣਿਆ ਵੇ ਅਸੀਂ ਚਾਂਦੀ ਵਿੱਚ ਮੜੀਆਂ ਵੇ ਚਾਂਦੀ ਵਿੱਚ ਮੜੀਆਂ ਵੇ ਵੀਰ ਨਾਵੇ ਵਿੱਚ ਸੋਹਣੇ ਦੀਆਂ ਲੜੀਆਂ ਸੋਨੇ ਦੀਆਂ ਲੜੀਆਂ ਵੇ ਸੋਨੇ ਦੀਆਂ ਲੜੀਆਂ ਵੇ ਵੀਰ ਨਾ ਵੇ ਤੇਰੇ ਸੇਰੇ ਨੂੰ ਜੜੀਆਂ ਵੇ ਲਾ ਸਜੀ ਹੋਈ ਥਾਲੀ ਵੇ ਸਜੀ ਹੋਈ ਥਾਲੀ ਵੇ ਵੀਰ ਨਵੇਂ ਵਿੱਚ ਮਿਸਰੀ ਦੀਆਂ ਡਲੀਆਂ ਵੇ ਸੋਹਣਿਆ ਵੇ ਵਿੱਚ ਮਿਸਰੀ ਦੀਆਂ ਡਲੀਆਂ ਵੇ ਮਿਸਰੀ ਦੀਆਂ ਡਲੀਆਂ ਵੇ ਵੀਰ ਨਾਲ ਸਾਲੀਆਂ ਖੜੀਆਂ ਵੇ ਹੀਰ ਵੇਲੇ ਸਾਲੀਆਂ ਖੜੀਆਂ ਵੇ ਵਿਆਹੀਆਂ ਕੁਮਾਰੀਆਂ ਵੇ ਵੀਰ ਨਾ ਉੜੀਕਣ ਖੜੀਆਂ ਲਾਲ ਵੇ ਉੜੀਕਣ ਖੜੀਆਂ ਲੜੀਆਂ ਵੇ ਹੀ
ਘੜੀਆਂ ਵੇ ਰੀਵਨ ਕਟਾਇਆ ਵੇ ਵੀਰ ਨਾਮੁਖ ਲੱਡੂ ਵੀ ਪਾਇਆ ਵੇ ਹੀਰੀ ਮਿਆ ਵੇ ਮੰਗਦੀਆਂ ਛੱਲੇ ਛਾਂਪਾਂ ਵੇ ਚੱਲੇ ਫੜਾ ਕੇ ਵੇ ਵੀਰ ਨਾਮ ਬੇਦੀ ਵਿੱਚ ਜਾ ਕੇ ਵੇ ਹੀਰਿਆ ਵੇ ਬੇਦੀ ਵਿੱਚ ਜਾ ਕੇ ਵੇਦੀ ਵਿੱਚ ਬਹਿ ਕੇ ਵੇ ਲਾਲ ਵੇਲਿਆ ਰੁਕਮਣ ਨੂੰ ਵਿਆਹ ਕੇ ਵੇ ਹੀਰਿਆ ਵੇਲਿਆ ਰੁਕਮਣ ਨੂੰ ਵਿਆਹ ਕੇ ਵੇ ਲੋਜਿਕ ਘੋੜੀ ਹੋਈ ਪੂਰੀ। ਦੱਸੋ ਤੁਹਾਨੂੰ ਇਹ ਘੋੜੀ ਕਿਹੋ ਜਿਹੀ ਲੱਗੀ? ਮੇਰਾ ਖਿਆਲ ਆ ਤੁਸੀਂ ਸੁਣੀ ਵੀ ਨਹੀਂ ਹੋਣੀ, ਸਾਥੋਂ ਵੀ ਬੜੀ ਪੁਰਾਣੀ ਘੋੜੀ ਹੈ। ਥੋੜ੍ਹਾ ਜਿਹਾ ਅਸੀਂ ਇਹਨੂੰ ਸੁਰਖੀ ਬਿੰਦੀ ਥੋੜ੍ਹੀ ਜਿਹੀ ਹੋਰ ਲਾ ਲਈ ਅਤੇ ਸਾਰੇ ਗਾਇਆ ਕਰੋ ਇਸ ਘੋੜੀ ਨੂੰ, ਬਹੁਤ ਪਿਆਰੀ ਘੋੜੀ ਹੈ, ਤੁਹਾਨੂੰ ਵੀ ਪਸੰਦ ਆਈ ਹੋਣੀ। ਲੈ ਮਾਣੋ ਇਸ ਘੋੜੀ ਦਾ ਆਨੰਦ, ਅਤੇ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ, ਅਤੇ ਨਾਲ ਜਿਹੜੇ ਮੇਰੇ ਨੁਕਤੇ ਨਾ ਚੀਗਾਂ ਵਾਲਾ ਦੱਸਿਆ, ਹਰ ਹਾਲਤ ਇਹ ਠੀਕ ਹੋਊਗਾ, ਇਹਨੂੰ ਜ਼ਰੂਰ ਅਪਣਾਇਓ। ਬਾਕੀ ਪਰਮਾਤਮਾ ਸਭ ਦਾ ਭਲਾ ਕਰਦਾ ਹੈ ਨਾ, ਕੋਈ ਐਂ ਨਾ ਦੇਖਿਆ ਕਰੋ ਵੀ ਇੱਕ ਚੀਜ਼ ਅੱਜ ਆਰਾਮ ਆ ਜਾਊ, ਹੈ ਨਾ। ਇਹ ਦੋ ਚਾਰ ਦਿਨ ਤਾਂ ਕਰੋ ਨਾ, ਡਾਕਟਰ ਦੀ ਵੀ ਦਵਾਈ ਆਪਾਂ ਐਂ ਵਰਤਦੇ ਹਾਂ, ਪਰ ਇਹ ਨਾ ਦੂਜੇ ਦਿਨ ਹੀ ਫਰਕ ਪੈ ਜਾਣਾ। ਜਿਵੇਂ ਕੰਨਾਂ ਦੀ ਟੈਂ ਟੈਂ ਜਾਂ ਸਾਂ ਸਾਂ ਆਉਂਦੀ ਆਵਾਜ਼, ਉਹ ਇੱਕ ਦਿਨ ਨਾਲ ਹੀ ਹਰੇਕ ਦਾ ਠੀਕ ਹੋ ਜਾਂਦਾ। ਖੁਰਕ ਸਾਡੇ ਇੱਕ ਦਿਨ ਨਾਲ ਹੀ ਠੀਕ ਹੋਈ, ਹੈ ਨਾ। ਇਹਨੂੰ ਜ਼ਰੂਰ ਕਰਕੇ, ਜੇ ਨਾ ਵੀ ਕਿਸੇ ਨੂੰ ਮਾੜਾ ਮੋਟਾ ਜਲਦੀ ਫਾਇਦਾ ਹੋਵੇ ਤਾਂ ਇੱਕ ਦੋ ਦਿਨ ਜ਼ਰੂਰ ਕਰਕੇ ਦੇਖੋ, ਹੈ ਨਾ। ਹਾਂ, ਪੈਸੇ ਤਾਂ ਨਹੀਂ ਲੱਗਦੇ ਕੋਈ, ਤੁਹਾਡੀ ਮਿਹਨਤ ਹੈ, ਜ਼ਰੂਰ ਕਰਿਆ ਕਰੋ। ਮੈਂ ਤਾਂ ਸਭ ਦਾ ਸਰਬੱਤ ਦਾ ਭਲਾ ਚਾਹੁੰਦੀ ਹਾਂ, ਪਰਮਾਤਮਾ ਕਰੇ ਸਾਰੇ ਤੰਦਰੁਸਤ ਹੋਣ, ਰੋਗਾਂ ਤੋਂ ਸਾਰੇ ਲੋਕ ਪੀੜਤ ਨੇ, ਅਤੇ ਆਪਣੇ ਖਾਣ ਪੀਣ ਨੂੰ ਸ਼ੁੱਧ ਰੱਖਿਆ ਕਰੋ, ਬਾਹਰਲੀਆਂ ਚੀਜ਼ਾਂ ਨਾ ਖਾਇਆ ਕਰੋ, ਖੱਟੀਆਂ ਮਿੱਠੀਆਂ ਚੀਜ਼ਾਂ ਨਾ ਖਾਇਆ ਕਰੋ, ਹੈ ਨਾ। ਅਤੇ ਲੋ ਮਾਣੋ ਇਸ ਘੋੜੀ ਦਾ ਆਨੰਦ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਘੋੜੀ ਕਿਹੋ ਜਿਹੀ ਲੱਗੀ।